गुड मॉर्निंग माय फ्रेंड्स, की हाल चाल है? उठ गए सारे? अज शुक्रवार है ते अज तुहाडे वर्क दा, बहुत सारे लोगों के वर्क दा लास्ट डे हुंदा, दो छुट्टियां भी आ रही ने ते मैं हाजिर हो गई हूं कुछ गल्लां लेके थोड़े को। मेरा गुड मॉर्निंग दा टाइम ते बरसात दा टाइम हुण इक्को हो गया। 7 बजे उठी आ, तैयार हुई हां ते फिर मैं सोचा क्यों ना आपां इत्थे ही करिए गलबात थोड़े नाल गल्लां करके क्या मजा आंदा है। क्या अज मैं गल भी नेचर ते करनी है। नेचर जड़ी है उसने सानू बहुत कुछ दिता है। देखो, नेचर ने कोई अपने वास्ते पानी नहीं बनाया। ए जो हरियाली है, ग्रीनरी है, ए उन्हें अपने वास्ते नहीं बनाई। ए सब कुछ जड़ा है ना, ए इंसान वास्ते या जड़े लिविंग है ने, जानवर ने, कीड़े मकोड़े, ए सब कुछ ओदे वास्ते बनया होया है। पर असी नेचर ए भी लिविंग है। ग्रीनरी खत्म करने, पानी दा मिस यूज करदे, आपां नेचर नूं ज्यादा नहीं देंदे जिन्ना कि नेचर सानू दिंदी है। हुण नेचर जे सानू दिंदी है ते नैचुरल वे नाल अज तुहानू दसांगी कि असी नेचर वास्ते की कर सकते। हुण मेरे ख्याल नाल साडी बलजीत ते मेरी है, बलजीत थोड़ी ते मेरी दोनों दी इक सोच है भी जिन्ने पौधे लगा सकते होइए ते लगाओ। जरूरी नहीं है कि अपने घर च लगाने हैं, जरूरी नहीं है कि अपने बाग विच लगाने हैं, जरूरी नहीं है कि तुसी ये सोचो कि पैसे खर्च रही है इस करके मैं इत्थे लगा दा। उसके बाहर भी तो लगाए जा सकते हैं, सड़क के किनारे भी लाए जा सकते हैं। हर साल लाने आप लाने ऐतकी असी लाया हुआ गुलाची, वो मैं दिखावांगी किसी दिन जिस दिन मौसम ठीक आया। ते उस तो इलावा जिन्ने जंगल ने ये सानू की कुछ दिंदे ने, जंगल बजे साडे वास्ते किन्ना कुछ करदे ने। जे जंगल ना होन ते जंगली जानवर जड़े ने ना बंदिया नू खा जान, ते जंगल होने जड़े है बहुत चीजा वास्ते, बरसात वास्ते, मतलब सारे ही वेदर क्लाइमेट ऑक्सीजन हर चीज वास्ते, ए ग्रीनरी, ए पानी, ए धरती जड़ी है ओ उन्हें सानू ए सारे गिफ्ट जड़े है ओ दिते हुए ने, असी ब्लेस्ड है। मैं अज एक छोटी जी गल करांगी भी एक आम आदमी जड़ा के रोज फल फ्रूट खांदा है ओ धरती दी सेवा किदा कर सकता है। ओ धरती दी सेवा ऐदा कर सकता है, मन लो अज जेड़ा कर रहा ए स्पेशल सूट लगता कोई सूट मेरे अजीज, कपड़े की क्वालिटी भी स्पेशली लग रही है कोई। ओ डियर, चलो वधिया कीता तुसी आ गल कीती। मेरे बहुत ही अजीज भाजी जेड़े वो आप ही अजीज ने, राय अजीज पाकिस्तान तो, जदों आपां उन्हां कोल गए सी ते उन्हां ने मैनूं ये बुस्की दित्ती सी जिहदे विचों मैं थोड़े वास्ते इक उत्तर सवाता ते एक मैं अपने लिए सवाल लिया। ए गंगा सागर वाले थैंक यू भाजी। मैं लगता तुसी कनेडा चले गए हो, जिन्ना कोल गुरु गोबिंद सिंह जी दी पवित्र निशानी है। हां जी, ओ अजीज उल्ला भाजी जिन्ना कोल अपने गुरु गोबिंद सिंह जी दी बहुत ही जड़ी की कह सकते पवित्र निशानी है गंगा सागर। उस सुराई दा नाम है जिस दे विच कि रेता पाओ किर जांदा ते किर जांदा, पानी ते दुध नहीं है।
फटाफट मां दादी नानी इनू दुध घोल के हल्दी दो
ਇਹਨੂੰ ਦੁੱਧ ਦੇ ਵਿੱਚ ਇਹਦੇ ਇੰਨਾ ਕੋ ਸਰੋਂ ਦੇ ਤੇਲ ਚ ਪਾ ਕੇ ਲਾਉਂਦੇ ਹੋ ਜ਼ਖਮਾਂ ਤੇ? ਹਾਂ ਜ਼ਖਮ ਉਹਦੇ ਗੁੱਚੀ ਸੱਟ ਵਾਸਤੇ ਗੱਲ ਕਰ ਰਹੀ ਹਾਂ, ਦੁੱਧ ਚ ਪਾ ਕੇ ਹਲਦੀ ਦਿਓ ਜ਼ਖਮਾਂ ਦੇ ਵਿੱਚ, ਜੋੜਾਂ ਵਾਸਤੇ, ਤੁਹਾਡੇ ਲੀਵਰ ਵਾਸਤੇ, ਇੰਨੀਆਂ ਚੀਜ਼ਾਂ ਨੇ ਮੈਂ ਗਿਣਾ ਨਹੀਂ ਸਕਦੀ। ਪਰ ਮੈਂ ਤਾਂ ਅੱਜ ਗੱਲ ਕਰ ਰਹੀ ਹਾਂ ਵੀ ਹਲਦੀ ਦਾ ਅਸੀਂ ਇਹਨੂੰ ਕਿਵੇਂ ਪੈਦਾ ਕਰ ਸਕਦੇ ਹਾਂ ਘਰ। ਦੇਖੋ ਜੀ, ਇਹ ਮੇਰੇ ਥੱਲੇ ਜ਼ਮੀਨ ਦੇ ਵਿੱਚ ਲੱਗੀ ਹੋਈ ਹਲਦੀ ਹੈ। ਇਹ ਅੱਜ ਕੱਲ੍ਹ ਨਹੀਂ, ਇਹ ਜਿਹੜੀ ਹੈ ਅੱਗੋਂ ਮਾਰਚ, ਦੇਖੋ ਇਹ ਸਾਰੀਆਂ ਗੰਢੀਆਂ ਨੇ ਇਹ। ਹੈ ਜੀ, ਇੱਕ ਗੱਲ ਤੁਹਾਨੂੰ ਦੱਸਾਂ ਕਿ ਇਹ 8-10 ਸਾਲ ਪਹਿਲਾਂ ਮੈਂ ਹਲਦੀ ਲਗਾਈ ਸੀ ਔਰ ਇਹ ਹਲਦੀ ਜਿਹੜੀ ਹੈ ਇਹ ਕੰਟੀਨਿਊਸਲੀ ਚੱਲੀ ਆ ਰਹੀ ਹੈ ਕਿਉਂਕਿ ਇਹਨੂੰ ਦੁਬਾਰਾ ਉਗਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇਹ ਇੱਕ ਵਾਰੀ ਗੰਢੀਆਂ ਲਾ ਦਿੱਤੀਆਂ ਤੁਸੀਂ ਔਰ ਉਸ ਤੋਂ ਬਾਅਦ ਗੰਢੀਆਂ ਕੱਢੀ ਜਾਓ, ਇਹ ਫਿਰ ਫੁੱਟੀ ਜਾਏਗਾ। ਲਾਏ ਅਰਬੀ, ਇਹ ਜਿੰਨੇ ਵੀ ਧਰਤੀ ਦੇ ਨੈਚੁਰਲ ਜਿਹੜੇ ਪਲਾਂਟ ਨੇ ਬਿਲਕੁਲ ਉਹਨਾਂ ਨੂੰ ਨਾ ਕੋਈ ਸੇਵਾ ਦੀ ਲੋੜ ਹੁੰਦੀ ਹੈ ਨਾ ਕਿਸੇ ਚੀਜ਼ ਦੀ। ਲੇਕਿਨ ਜੇ ਤੁਹਾਡੇ ਕੋਲ ਜ਼ਮੀਨ ਬਾਈ ਚਾਂਸ ਨਹੀਂ ਹੈ, ਜ਼ਮੀਨ ਨੀਚੇ ਧਰਤੀ ਅਵੇਲੇਬਲ ਨਹੀਂ ਹੈ, ਤਾਂ ਇਹਨੂੰ ਤੁਸੀਂ ਪੋਟਸ ਵਿੱਚ ਲਗਾ ਸਕਦੇ ਹੋ। ਪੋਟਸ ਵਿੱਚ ਕਿਵੇਂ ਲਗਾਈਏ? ਹੁਣ ਮੈਂ ਬਹਿ ਕੇ ਗੱਲ ਕਰਦੀ ਹਾਂ। ਓ ਮਾਈ ਗੋਡ, ਕੋਈ ਥੱਕੀ ਨਹੀਂ ਹਾਂ ਮੈਂ, ਵੈਸੇ ਹੀ ਬਹਿ ਗਈ। ਤੇ ਇਹ ਦੇਖੋ, ਇਹ ਹਲਦੀ ਜਿਹੜੀ ਹੈ ਇਹ ਘਰ ਦੀ ਹੀ ਹਲਦੀ ਸੀ। ਇਹ ਕੀ ਹੋਇਆ, ਮੈਂ ਸੁੱਕਣੇ ਪਾਈ ਹੋਈ ਸੀ ਤੇ ਉਹ ਬਾਈ ਚਾਂਸ ਸੁੱਕੀ ਨਹੀਂ ਪੂਰੀ, ਤੇ ਮੈਂ ਇਹਨੂੰ ਬੰਦ ਕਰਕੇ ਨਾ ਉਹਦੇ ਵਿੱਚ ਰੱਖ ਦਿੱਤਾ ਵੀ ਦੁਬਾਰਾ ਸੁਕਾਵਾਂਗੇ। ਉਹ ਕੀ ਹੋਇਆ, ਭੁੱਲ ਗਈ ਔਰ ਹੁਣ ਮੈਂ ਦੇਖਿਆ ਕਿ ਇਹ ਸਾਰੀ ਫੁੱਟੀ ਪਈ ਹੈ। ਹੈ ਨਾ ਜੀ, ਦੇਖੋ ਕਿਵੇਂ ਫੁੱਟੀ ਪਈ ਹੈ। ਤੇ ਹੁਣ ਇਹਨੂੰ ਮੈਂ ਚਾਹੇ ਗਮਲਿਆਂ ਦੇ ਵਿੱਚ, ਐਤਕੀ ਮੈਂ ਇਹ ਐਕਸਪੀਰੀਅੰਸ ਕਰਾਂਗੀ ਕਿ ਧਰਤੀ ਚ ਬਹੁਤ ਲੱਗੀ ਹੋਈ ਹੈ ਤੇ ਹਲਦੀ ਆਪਾਂ ਉਹਦੇ ਵਿੱਚ ਲਗਾ ਲਾਂਗੇ ਗਮਲਿਆਂ ਦੇ ਵਿੱਚ, ਪੋਟਸ ਦੇ ਵਿੱਚ। ਕੁਛ ਨੀ, ਪੋਟ ਤੁਹਾਡਾ ਹੈਗਾ 12 ਇੰਚ ਦਾ ਪੋਟ ਲੋ ਔਰ ਦੇਖੋ ਕੋਈ ਇਸਦੇ ਪੱਤੇ ਜਿਹੜੇ ਆ ਉਹ ਮਾੜੇ ਥੋੜੀ ਆ, ਸੋਹਣੇ ਆ ਨਾ। ਇਸ ਤੋਂ ਚੌੜੇ ਵੀ ਹੋ ਜਾਂਦੇ ਆ, ਪਰ ਇਹ ਕੋਈ ਕਿਸੇ ਵੀ ਓਰਨਾਮੈਂਟਲ ਪਲਾਂਟ ਤੋਂ ਘੱਟ ਨੀ ਹੈਗੇ, ਬਹੁਤ ਪਿਆਰੇ ਲੱਗਦੇ ਆ। ਦੇਖੋ ਮੇਰਾ ਤਾਂ ਐ ਜੀ, ਅੱਜ ਮੈਂ ਲੈ ਆਈ ਆ ਇਹਨੂੰ ਅੰਦਰ ਨਾ ਪਾਣੀ ਦੇ ਵਿੱਚ ਪਾ ਕੇ ਬੋਟਲ ਦੇ ਵਿੱਚ ਰੱਖ ਦਿਆਂਗੀ ਤੇ 2-4 ਦਿਨ ਜਿੰਨਾ ਵੀ ਚੱਲੇਗਾ ਬਹੁਤ ਪਿਆਰਾ ਜਿਹੜਾ ਇਹ ਲੱਗ ਰਿਹਾ। ਔਰ ਮੇਰੇ ਗਮਲੇ ਜੀ ਲਾ ਕੇ ਰੱਖ ਲਓ, ਮੈਂ ਤਾਂ ਕਹਿ ਰਹੀ ਹਾਂ ਜੀ ਪਾਣੀ ਦਾ ਗਮਲੇ ਜੀ ਲਾ ਕੇ। ਅੱਛਾ, ਵੈਸੇ ਮਿੱਟੀ ਚ ਲਾ ਕੇ ਅੰਦਰ ਰੱਖ ਲਓ, ਪਤਾ ਨੀ ਚੱਲੇ ਨਾ ਚੱਲੇ, ਉਹ ਤਾਂ ਚੱਲ ਜਾਏਗਾ ਨਾ। ਇਹ ਵੀ ਚੱਲੇ, ਇਹ ਵੀ ਚੱਲ ਸਕਦੀ ਹੈ ਕਿਉਂਕਿ ਇਹ ਨਹੀਂ ਹੈਗੀਆਂ ਨੇ ਜਿਹੜਾ ਹੈਗਾ। ਇਹ ਦੇਖੋ ਇਹਦੀ ਜਿਹੜੀ ਉਹ ਯੈਲੋਨੈਸ ਹੈ ਉਹ ਆਣੀ ਸ਼ੁਰੂ ਹੋ ਗਈ ਹੈ। ਅੱਛਾ ਫਰੈਂਡਸ, ਹੁਣ ਇਹਦਾ ਜਿਹੜੀ ਕੱਚੀ ਹਲਦੀ ਹੈ ਉਹਦਾ ਕਿਵੇਂ ਯੂਜ਼ ਕੀਤਾ ਜਾਵੇ? ਕੱਚੀ ਹਲਦੀ ਜਿਹੜੀ ਹੈ ਨਾ ਉਹਨੂੰ ਤੁਸੀਂ ਯੂਜ਼ ਕਰ ਸਕਦੇ ਹੋ ਲਾਈਕ ਵੀ ਇੱਕ ਤਾਂ ਹੁੰਦਾ ਨਹੀਂ, ਕਿੰਨੇ ਦਿਨ ਕਿੰਨੀ ਦੇਰ ਬਾਅਦ ਫੁੱਟੀ ਹੈ ਇਹ? ਹਾਂ, ਇਹ ਤਾਂ ਮਹੀਨਾ ਕੁ ਹੋ ਗਿਆ। ਅੱਛਾ, ਡੱਬੇ ਜਾ ਆਪਣੇ ਫੁੱਟ ਗਈ। ਪਤਾ ਕੀ ਇਹ ਮੌਸਮ ਹੈ ਨਾ ਅੱਜ ਕੱਲ ਪੌਦਿਆਂ ਦੇ ਫੁੱਟਣ ਦਾ, ਠੀਕ ਹੈ, ਉਸ ਮੌਸਮ ਦੇ ਅਨੁਸਾਰ ਇਹ ਫੁੱਟ ਪਈ ਹੈ। ਤੇ ਇਹ ਮੈਂ ਵੈਸੇ ਹੀ ਡੱਬਾ ਖੋਲਿਆ ਤੇ ਮੈਂ ਕਿਹਾ ਵੀ ਚਲੋ ਦੇਖਾਂ ਵੀ ਉਹ ਭੁੱਲ ਗਈ ਸਾਂ ਨਾ ਦੁਬਾਰਾ ਸੁਕਾਉਣੀ, ਤੇ ਮੈਂ ਸੋਚਿਆ ਵੀ ਦੇਖਾਂ ਕਿ ਉਹ ਫੁੱਟੀ ਪਈ ਸੀ। ਮੈਂ ਫਿਰ ਬੰਦ ਕਰ ਦਿੱਤਾ, ਇਹ ਹੁਣ 10-15 ਦਿਨ ਹੋ ਗਏ ਇਹਨੂੰ ਬੰਦ ਪਈ ਨੂੰ, ਤੇ ਮੈਂ ਸੋਚਿਆ ਵੀ ਚੱਲ ਫੁੱਟ ਜਾਏਗੀ ਤੇ ਫਿਰ ਮੈਂ ਲਗਾ ਲਾਂਗੀ, ਤੇ ਹੁਣ ਮੈਂ ਇਹਨੂੰ ਲਗਾਵਾਂਗੀ। ਮੈਂ ਗੱਲ ਕਰ ਰਹੀ ਸੀ ਵੀ ਹਲਦੀ ਕੱਚੀ ਦੇ ਜਿਹੜੇ ਕੱਚੀ ਹਲਦੀ ਦੇ ਵੀ ਬਹੁਤ ਫਾਇਦੇ ਨੇ। ਜਦੋਂ ਇਹ ਹਲਦੀ ਹੋ ਜਾਂਦੀ ਹੈ ਨਾ ਜੀ, ਉਦੋਂ ਮਹੀਨਾ ਜੋ ਵੀ ਰਹਿੰਦੀ ਹੈ ਕੱਚੀ, ਮੈਂ ਕਦੀ ਪਾਊਡਰ ਵਾਲੀ ਜਿਹੜੀ ਹਲਦੀ ਹੈ ਉਹ ਸਬਜ਼ੀਆਂ 'ਚ ਨਹੀਂ ਪਾਉਂਦੀ। ਜਰਾ ਕੁ ਕੁੱਟ ਕੇ ਇੰਨਾ ਕੁ ਪੀਸ ਲੈਂਦੀ ਹਾਂ ਕੁੱਟ ਕੇ, ਜਾਂ ਥੋੜ੍ਹੀ ਕੱਦੂਕਸ ਕਰਕੇ ਸਬਜ਼ੀ 'ਚ ਪਾ ਲੈਂਦੀ ਹਾਂ। ਹੁਣ ਇਹ ਵੀ ਦੇਖੋ ਕੱਚੀ ਹਲਦੀ ਦੀ ਇੱਕ ਹੋਰ ਹੈ, ਤੁਹਾਨੂੰ ਦੱਸਿਆ ਸੀ ਕੋਰੋਨਾ ਦੇ ਵਿੱਚ ਲੋਕੀ ਕੱਚੀ ਹਲਦੀ ਲੱਭਦੇ ਫਿਰਦੇ ਸੀ। ਨੂਰਪ੍ਰੀਤ ਨੂਰ ਜੀ, ਤੁਹਾਡੇ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ। ਤੁਸੀਂ ਰੋਜ਼ ਮੇਰੇ ਨਾਲ ਬਹੁਤ ਗੱਲਾਂ ਸਾਂਝੀਆਂ ਕਰਦੇ ਜੇ, ਥੈਂਕ ਯੂ ਵੈਰੀ ਮੱਚ।
ਇਹਨਾਂ ਨੇ ਲਿਖਿਆ ਸੀ ਸ਼ਾਇਦ ਕਿ ਅਸੀਂ ਵੀ ਇਹ ਸਾਰਾ ਕੁਛ ਜਦੋਂ ਮੈਂ ਕਿਹਾ ਸੀ ਨਾ ਆਪਾਂ ਉਹ ਕਰਦੇ ਹਾਂ ਮੋਰਿੰਗਾ ਤਾਂ ਇਹ ਸਾਰੇ ਬਹੁਤ ਸਾਰਿਆਂ ਨੇ ਮੈਨੂੰ ਲਿਖਿਆ ਕਿ ਅਸੀਂ ਵੀ ਮੋਰਿੰਗਾ ਯੂਜ ਕਰਦੇ ਹਾਂ। ਹਲਦੀ ਤਾਂ ਰਸੋਈ ਦੇ ਵਿੱਚ ਹਲਦੀ ਤਾਂ ਰਾਣੀ ਹੈ। ਹਲਦੀ ਕੱਚੀ ਹਲਦੀ ਜਦੋਂ ਕਰੋਨਾ ਸੀ ਨਾ ਜੀ ਉਦੋਂ ਲੋਕ ਲੱਭਦੇ ਫਿਰਦੇ ਸੀਗੇ। ਉਹ ਕੀ ਹੁੰਦਾ ਕਿ ਕਰੋਨਾ ਦੇ ਵਿੱਚ ਲੋਕਾਂ ਨੇ ਹਲਦੀ ਤੇ ਅਦਰਕ ਦੀ ਚਾਹ ਬਣਾ ਕੇ ਪੀਤੀ। ਚਾਹ ਜਿਹੜੀ ਹੈ ਜ਼ਰੂਰੀ ਨਹੀਂ ਹੈ ਦੁੱਧ ਨਾਲ ਬਣੇ। ਇਹ ਵੇਟ ਲਾਸ ਦੀ ਵੀ ਬੜੀ ਅੱਛੀ ਆਈਟਮ ਹੈਗੀ ਹੈ ਲੇਕਿਨ ਅਸੀਂ ਲੋਕ ਕਰਦੇ ਨਹੀਂ, ਬਹੁਤ ਆਲਸੀ ਹਾਂ ਅਸੀਂ, ਗੋਡ ਗਿਫਟਡ ਹਾਂ ਪਰ ਅਸੀਂ ਫਾਇਦੇ ਨਹੀਂ ਉਠਾਉਂਦੇ। ਇੱਕ ਇੰਨੀ ਕੁ ਡਲੀ ਜਿਹੜੀ ਹੈ ਉਹ ਪਾ ਕੇ ਹਲਦੀ ਦੀ, ਕੱਚੀ ਹਲਦੀ ਦੀ, ਇੰਨਾ ਕੁ ਟੁਕੜਾ ਅਦਰਕ ਦਾ ਉਹ ਪਾ ਕੇ ਉਸਨੂੰ ਪਾਣੀ ਦੇ ਦੋ ਗਲਾਸ ਪਾ ਕੇ ਇੱਕ ਹੋਣ ਦਿਓ ਤੇ ਉਹ ਤੁਹਾਡੀ ਨੈਚੁਰਲ ਵੇ ਨਾਲ ਕਦੀ ਦੇਖਿਓ ਜੇ ਉਸਦਾ ਰੰਗ ਕਿੱਡਾ ਸੋਹਣਾ ਆਉਂਦਾ। ਮੈਨੂੰ ਤਾਂ ਕਦੇ ਪਿਆ ਹੀ ਨਹੀਂ। ਕਿਉਂ? ਕਰੋਨਾ ਦਿਨਾਂ ਵਿੱਚ ਆਪਾਂ ਪੀਂਦੇ ਰਹੇ। ਅੱਛਾ, ਮੈਨੂੰ ਯਾਦ ਨਹੀਂ। ਹਾਂ, ਕਰੋਨਾ ਦੇ ਦਿਨਾਂ ਵਿੱਚ ਆਪਾਂ ਬਹੁਤ ਪੀਂਦੇ ਰਹੇ ਹਾਂ। ਹੁਣ ਕਿਉਂ ਨਹੀਂ ਪੀਣੀ ਚਾਹੀਦੀ ਹੈ? ਕਿਉਂ ਨਹੀਂ ਪੀਂਦੇ? ਤੁਹਾਡੇ ਕੱਚੀ ਹਲਦੀ ਹੁਣ ਅਵੇਲੇਬਲ ਨਹੀਂ ਹੈ ਨਾ। ਉਦੋਂ ਜਦੋਂ ਕੱਚੀ ਹਲਦੀ ਅਵੇਲੇਬਲ ਸੀ ਨਾ ਉਦੋਂ ਆਪਾਂ ਬਹੁਤ ਪੀਂਦੇ ਰਹੇ। ਮਿੱਟੀ ਆਪਣੇ ਘਰੋਂ ਲੈ ਕੇ ਜਾਂਦੀ ਰਹੀ ਹੈ ਉੱਥੇ ਪੀਂਦੇ ਰਹੇ ਹੈ ਨਾ। ਤੇ ਅਦਰਕ ਨਹੀਂ, ਕੱਲੀ ਹਲਦੀ ਦਾ ਪਾਣੀ ਤਾਂ ਪੀਤਾ ਹੁਣ ਮੈਂ ਜਦੋਂ ਮੇਰੇ ਗੋਡੇ ਦਾ ਆਪਰੇਸ਼ਨ ਹੋਇਆ ਸੀ। ਪਰ ਹਲਦੀ ਤੇ ਅਦਰਕ ਦਾ ਇਕੱਠਾ ਨਹੀਂ ਆਪਾਂ, ਮੈਂ ਤੁਹਾਨੂੰ ਦੱਸਾਂ ਮੈਂ ਕਰੋਨਾ ਦੇ ਵਿੱਚ ਕੁਛ ਨਹੀਂ ਲਏ, ਕਾੜੇ ਵਾੜੇ ਕੁਛ ਵੀ, ਲੇਕਿਨ ਮੈਂ ਹਲਦੀ ਤੇ ਅਦਰਕ ਦਾ ਜਿਹੜੀ ਚਾਹ ਬਣਾ ਕੇ ਦੇਖੋ, ਤੁਸੀਂ ਗ੍ਰੀਨ ਟੀ ਦੇ ਪਿੱਛੇ ਪਏ ਹੁੰਦੇ ਹੋ, ਗ੍ਰੀਨ ਟੀ ਦੇ ਦਿਓ, ਯੇ ਕਰ ਦਿਓ, ਫਲਾਣੀ ਦੇ ਦਿਓ, ਟਿੰਗਰੀ ਦੇ ਦਿਓ, ਲੇਕਿਨ ਜੋ ਨੇਚਰ ਵਾਲੀ ਚੀਜ਼ ਹੈ, ਨੈਚੁਰਲ ਨੈਚੁਰਲ ਜਿਹਨੂੰ ਕਹਿੰਦੇ ਹਾਂ, ਇਹਦੇ ਵਿੱਚ ਦੋ ਬੂੰਦਾਂ ਤੁਸੀਂ ਲੈਮਨ ਦੀਆਂ ਪਾ ਲਓ ਤੇ ਲੈਮਨ ਵਾਲੀ ਟੀ ਬਣ ਗਈ। ਅਸੀਂ ਚਾਹ ਨਹੀਂ ਪਾਈ, ਪਾ ਲਓ ਇਫ ਯੂ ਵਾਂਟ। ਚਾਹ ਤਾਂ ਪਤਾ ਨਹੀਂ ਕਿੰਨੀ ਤਰ੍ਹਾਂ ਦੀ ਬਣਦੀ ਹੈ, ਅਦਰਕ ਦੇ ਪੱਤਿਆਂ ਦੀ ਚਾਹ ਬਣਦੀ ਹੈ, ਇਹਦੇ ਇਹਦੀ ਮਤਲਬ ਚਾਹ ਦਾ ਮਤਲਬ ਨਾਟ ਓਨਲੀ ਚਾਹ ਪੱਤੀ ਐਂਡ ਦੁੱਧ, ਇਹ ਦੋ ਚੀਜ਼ਾਂ ਜੇ ਛੱਡਦੀ ਹੈ ਤਾਂ 50 ਤਰ੍ਹਾਂ ਦੀ। ਜਸਵੀਰ ਕੌਰ ਵੀ ਜੁੜੇ, ਜਸਵੀਰ ਆਪਣੀ ਜਰਨੈਲ ਦੀ ਵਾਈਫ ਹੈ, ਉਹੀ ਹੈ ਫੋਟੋ ਤੋਂ ਵੀ ਪਤਾ ਲੱਗ ਰਿਹਾ ਫੋਨ ਨੂੰ। ਸਤਿ ਸ਼੍ਰੀ ਅਕਾਲ ਜੀ ਜਸਵੀਰ ਜੀ, ਬਹੁਤ ਵਧੀਆ ਲੱਗ ਰਿਹਾ ਤੁਸੀਂ ਮੇਰੇ ਨਾਲ ਜੁੜੇ, ਮੇਰੇ ਨਾਲ ਦੋ ਤਿੰਨ ਜਸਵੀਰ ਨੇ, ਹਾਂ ਲਿਆਓ ਮੈਂ ਦੇਖਾਂ ਕਿਹੜੇ ਨੇ। ਹਾਂਜੀ ਇਹ ਉਹੀ ਨੇ, ਭਾਬੀ ਹੈ, ਭਾਬੀ ਜੀ ਸਤਿ ਸ਼੍ਰੀ ਅਕਾਲ, ਜੁੜੇ ਤੁਸੀਂ, ਬਹੁਤ ਵਧੀਆ ਲੱਗਾ। ਮੈਂ ਸਵੇਰੇ ਸਵੇਰੇ ਤੁਹਾਡੇ ਤਿਆਰ ਹੋਣ ਦੇ ਟਾਈਮ ਵਿੱਚ ਆ ਜਾਂਦੀ ਹਾਂ ਤੁਹਾਨੂੰ, ਪਰ ਮੈਨੂੰ ਅੱਜ ਦਿਨ ਦਾ ਵੇਲਾ, ਅੰਮ੍ਰਿਤ ਵੇਲਾ ਜਿਹੜਾ ਨਾ ਬਹੁਤ ਵਧੀਆ ਲੱਗਦਾ ਹੈ। ਇਸੇ ਬਹਾਨੇ ਮੈਂ ਉੱਠ ਵੀ ਜਾਂਦੀ ਹਾਂ ਤੇ ਤੁਹਾਡੇ ਨਾਲ ਵੀ ਗੱਲਾਂ ਕਰ ਲੈਂਦੀ ਹਾਂ। ਚਲੋ ਠੀਕ ਹੈ ਜੀ, ਅੱਜ ਦੇ ਸੈਸ਼ਨ ਦੇ ਵਿੱਚ ਇੰਨਾ ਹੀ। ਥੈਂਕ ਯੂ ਵੈਰੀ ਮੱਚ, ਸ਼ੁਕਰੀਆ, ਸ਼ੁਭਾ ਖੈਰ।